ਦੋਸਤੋ, ਯੂਰਪ ਪਾਰਲੀਮੈਂਟ ਨੇ ਇੱਕ ਅਜਿਹਾ ਕੰਮ ਕੀਤਾ ਜੋ ਕਦੇ ਵੀ ਨਹੀਂ ਸੁਣਿਆ। ਪਰ ਜੇ ਤੁਸੀਂ ਇਟਲੀ, ਸਪੇਨ ਜਾਂ ਪੁਰਤਗਾਲ ਰਹਿ ਰਹੇ ਹੋ ਤਾਂ ਆ ਵੀਡੀਓ ਤੁਹਾਡੇ ਵਾਸਤੇ ਹੈ। 26 ਮਾਰਚ 2026 ਨੂੰ ਠੀਕ ਯੂਰਪ ਪਾਰਲੀਮੈਂਟ ਨੇ ਇੱਕ ਨਵਾਂ ਜਿਹੜਾ ਲਾ ਪਾਸ ਕੀਤਾ, ਠੀਕ ਅੱਜ ਤੋਂ 3 ਦਿਨ ਪਹਿਲਾਂ, ਜਿਹਦਾ ਨਾਮ ਹੈ ਰਿਟਰਨ ਰੈਗੂਲੇਸ਼ਨ। ਇਸ ਲਾ ਦਾ ਸਿੱਧਾ ਸਿੱਧਾ ਡਾਇਰੈਕਟਲੀ ਜਿਹੜਾ ਮਤਲਬ ਉਹਨਾਂ ਵੀਰਾਂ ਭੈਣਾਂ ਨਾਲ ਆ ਜਿਹੜੇ ਯੂਰਪ ਯੂਨੀਅਨ 'ਚ ਬਿਨਾਂ ਕਾਗਜ਼ਾਂ ਤੋਂ ਇਲੀਗਲ ਰਹਿ ਰਹੇ ਆ। ਸੋ ਘਬਰਾਓ ਨਾ, ਮੈਨੂੰ ਪਤਾ ਕਿ ਸੁਣ ਕੇ ਥੋੜਾ ਦਿਲ 'ਚ ਡਰ ਵੀ ਲੱਗਦਾ, ਪਰ ਮੈਂ ਤੁਹਾਨੂੰ ਸਾਫ਼-ਸਾਫ਼ ਦੱਸਾਂਗਾ ਹੈ ਕੀ ਹੈ, ਇਹਦਾ ਕੀ ਮਤਲਬ ਆ ਤੇ ਕਿਹੜੇ ਬਦਲਾਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਸੋ ਸਭ ਤੋਂ ਪਹਿਲਾਂ ਮੈਂ ਦੱਸਾਂ ਇਸ ਲਾ ਬਾਰੇ, ਇਹ ਲਾ ਹੈ ਕੀ ਹੈ। ਜਿਹੜੇ ਇਹ ਲਾ ਵਾ 3 ਚੀਜ਼ਾਂ ਤੇ ਜਿਹੜਾ ਇਹ ਨਿਰਭਰ ਕਰਦਾ ਵਾ। ਪਹਿਲੀ ਇਹ ਆ ਕਿ ਯੂਰਪ ਯੂਨੀਅਨ 'ਚ ਜੇ ਕੋਈ ਬੰਦਾ ਆਪਰੇਟ ਨਹੀਂ ਕਰਦਾ, ਭਾਵ ਕਿਸੇ ਨੂੰ ਨੋਟਿਸ ਆਇਆ ਵਾ, ਜਿੱਦਾਂ ਪੁਰਤਗਾਲ, ਇਟਲੀ ਜਾਂ ਸਪੇਨ, ਕਿਸੇ ਨੂੰ ਵੀ ਨੋਟਿਸ ਆਇਆ ਵਾ ਇਮੀਗ੍ਰੇਸ਼ਨ ਵੱਲੋਂ ਕੰਟਰੀ ਆਊਟ ਦਾ, ਜਾਂ ਫਾਈਲ ਰਿਜੈਕਟ ਹੋ ਗਈ ਆ ਪਰ ਅਪੀਲ ਨਹੀਂ ਕੀਤੀ ਤੇ ਉਸ ਬੰਦੇ ਨੇ ਕੋਆਪਰੇਟ ਨਹੀਂ ਕੀਤਾ, ਤਾਂ ਉਸ ਨੂੰ ਸਿੱਧਾ ਡਿਟੈਂਸ਼ਨ ਸੈਂਟਰ ਜਿਹੜੇ ਬਣਨਗੇ ਜੋ ਕਿ ਯੂਰਪ ਤੋਂ ਬਾਹਰ ਵਾ, ਉੱਥੇ ਬਣਨਗੇ। 24 ਮਹੀਨੇ ਭਾਵ 2 ਸਾਲ ਉੱਥੇ ਜੇਲ੍ਹ ਕੱਟਣੀ ਪੈ ਸਕਦੀ ਹੈ। ਦੂਜਾ ਇਹ ਆ ਕਿ ਇਹ ਜਿਹੜੇ ਡਿਟੈਂਸ਼ਨ ਸੈਂਟਰ ਬਣਨੇ ਆ ਯੂਰਪ ਤੋਂ ਬਾਹਰ, ਜਿੱਦਾਂ ਇਟਲੀ ਨੇ ਪਹਿਲਾਂ ਹੀ ਆਲਰੇਡੀ ਬਣਾਏ ਹੋਏ ਆ ਅਲਬੇਨੀਆ 'ਚ, ਉਹਨਾਂ ਡਿਟੈਂਸ਼ਨ ਸੈਂਟਰਾਂ 'ਚ ਜਿਹੜੇ ਆ ਬੰਦੇ ਭੇਜੇ ਜਾਣਗੇ ਜਿਹਨਾਂ ਨੂੰ ਕੋਰਟ ਵੱਲੋਂ ਜਾਂ ਸਰਕਾਰ ਵੱਲੋਂ ਸਜ਼ਾ ਲਾਈ ਜਾਏਗੀ। ਤੀਜੀ ਗੱਲ, ਜੇ ਇੱਕ ਕੋਈ ਯੂਰਪ ਕਿਸੇ ਵੀ ਸ਼ੈਂਗਨ ਜ਼ੋਨ ਕੰਟਰੀ ਆਊਟ ਕਰਦੀ ਆ ਜਾਂ ਬੰਦੇ ਨੂੰ ਕਿਸੇ ਤਰ੍ਹਾਂ ਨਾਲ ਵੀ ਕੋਈ ਕਹਿੰਦੀ ਆ ਵੀ ਦੇਸ਼ ਛੱਡ ਕੇ ਚਲ ਜਾ, ਤਾਂ ਉਹ ਸਾਰੇ ਜਿਹੜੇ ਸ਼ੈਂਗਨ ਜ਼ੋਨ ਯੂਰਪ ਯੂਨੀਅਨ 'ਚ ਲਾਗੂ ਹੋਏਗਾ। ਪਹਿਲਾਂ ਵਾਲੀ ਗੱਲ ਨਹੀਂ ਰਹੇਗੀ ਕਿ ਬੰਦਾ ਇੱਕ, ਜੇ ਹੁਣ ਇਟਲੀ ਕਾਗਜ਼ ਨਹੀਂ ਬਣੇ ਤਾਂ ਪੁਰਤਗਾਲ ਚਲ ਜਾਏ, ਜਾਂ ਪੁਰਤਗਾਲ ਨਹੀਂ ਬਣੇ ਤਾਂ ਸਪੇਨ ਚਲ ਜਾਏ। ਸੋ ਸਾਰੇ ਯੂਰਪ ਯੂਨੀਅਨ 'ਚ ਲਾਗੂ ਹੋਏਗਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਟਲੀ ਬਾਰੇ, ਜੋ ਕਿ ਕਰਨੀ ਵੀ ਬਣਦੀ ਆ। ਇਟਲੀ ਵਿੱਚ ਮੈਲੋਨੀ ਗਵਰਨਮੈਂਟ ਨੇ ਪਹਿਲਾਂ ਹੀ ਬਲਵੇਨੀਆ ਸੈਂਟਰ 'ਚ ਅਕਤੂਬਰ 2024 ਤੋਂ ਜਿਹੜੇ ਬੰਦੇ ਭੇਜਣੇ ਸ਼ੁਰੂ ਕਰਤੇ ਸੀ, ਪਰ ਇਹਨਾਂ ਦੀ ਕੋਈ ਜ਼ਿਆਦਾ ਕਹਿ ਲਈਏ ਕਿ ਪਰਸੈਂਟੇਜ ਨਹੀਂ ਹੈਗੀ। ਸਾਰੇ 111 ਬੰਦੇ ਅਕਤੂਬਰ 2024 ਤੋਂ ਲੈ ਕੇ ਹਾਲੇ ਤੱਕ ਅਲਬੇਨੀਆ ਜਿਹੜੇ ਡਿਟੈਂਸ਼ਨ ਸੈਂਟਰ 'ਚ ਭੇਜੇ ਗਏ ਆ, ਕਿਉਂਕਿ ਬਹੁਤੀ ਵਾਰ ਕੀ ਹੋਇਆ, ਕੋਰਟ ਨੇ ਉਹਨਾਂ ਨੂੰ ਜਾਂ ਵਾਪਸ ਬੁਲਾ ਲਿਆ, ਕਾਨੂੰਨ ਦਾ ਸਹਾਰਾ ਲੈ ਕੇ ਬੰਦੇ ਇਟਲੀ ਵਿੱਚ ਹੀ ਠਹਿਰ ਗਏ। ਭਾਵ ਜਿਹੜਾ ਡਿਪੋਰਟੇਸ਼ਨ ਰੇਟ ਆ ਇਟਲੀ ਦਾ ਬਹੁਤ ਘੱਟ ਆ, 10%। ਜਿੰਨੇ ਵੀ ਬੰਦਿਆਂ ਨੂੰ ਜੇ ਕੋਈ ਰਿਜੈਕਸ਼ਨ ਆਉਂਦੀ ਆ ਕੰਟਰੀ ਹਟਾਉਂਦਾ, ਤਾਂ ਸਾਰਾ 10% ਬੰਦੇ ਹਾਲੇ ਤੱਕ, ਜਿਵੇਂ ਆਪਾਂ ਦੱਸਿਆ, ਉਸ ਸੈਂਟਰ ਵਿੱਚ ਗਏ। ਕਿ ਇਹ ਲਾ ਸਿੱਧਾ ਜਿਨ੍ਹਾਂ ਦੇਖਣ ਨੂੰ ਸੌਖਾ ਲੱਗ ਰਿਹਾ, ਉਹਨਾਂ ਸੌਖਾ ਹੈ ਨਹੀਂ, ਤੇ ਕੋਰਟ ਦਾ ਲੋਕ ਅਸਾਰਾ ਲੈ ਕੇ ਬਚ ਜਾਂਦੇ। ਹੁਣ ਜਿਹੜੇ ਵੀਰ ਭੈਣ ਭਰਾ ਇਟਲੀ ਵਿੱਚ ਆ, ਉਹਨਾਂ ਨੂੰ ਕਰਨਾ ਕੀ ਪਏਗਾ? ਜੇ ਤੁਸੀਂ ਇਲੀਗਲ ਹੋ ਜਾਂ ਕਾਗਜ਼ ਨਹੀਂ ਬਣੇ, ਤੁਹਾਨੂੰ ਜਲਦੀ ਸਟੈਪ ਲੈਣਾ ਚਾਹੀਦਾ ਵਾ ਰੈਗੂਲਾਈਜ਼ ਹੋਣ ਦਾ, ਲੀਗਲ ਵੇ ਹੋਣ ਦਾ। ਚਾਹੇ ਤੁਸੀਂ ਸਲਮ ਲੈਂਦੇ ਆ ਜਾਂ ਵਰਕ ਵੀਜ਼ੇ 'ਚ ਜਿਹੜੇ ਆ ਡੋਮੈਸਟਿਕ ਵਾਲੇ ਪੇਪਰ ਲੈਂਦੇ ਆ, ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀਜ਼ਾ ਲੈ ਕੇ ਕੋਸ਼ਿਸ਼ ਕਰੋ ਪੱਕੇ ਹੋਣ ਦੀ। ਜਿਹੜੀ ਦੂਸਰੀ ਗੱਲ ਕਰਨੀ ਬਣਦੀ ਹੈ ਪੁਰਤਗਾਲ ਬਾਰੇ, ਕਿਉਂਕਿ ਪੁਰਤਗਾਲ 'ਚ ਬਹੁਤ ਸਾਰੇ ਵੀਰ ਭੈਣ ਭਰਾ ਇੱਦਾਂ ਦੀ ਸਿਚੁਏਸ਼ਨਸ ਫਸੇ ਹੋਏ ਆ ਜੋ ਇਲੀਗਲ ਰਹਿ ਰਹੇ ਆ। ਸਭ ਤੋਂ ਵੱਡਾ ਕਾਰਨ ਹੈਗੀ ਆ ਐਮਾ, ਕਿਉਂਕਿ ਐਮਾ ਵਿੱਚ ਬਹੁਤਿਆਂ ਨੇ ਫਾਈਲਾਂ ਲਾਈਆਂ ਹੋਈਆਂ ਸੀ, ਕੰਮ ਵੀ ਕੀਤਾ ਹੋਇਆ, ਟੈਕਸ ਵੀ ਦਿੱਤਾ ਹੋਇਆ, ਬਸ ਇੱਕੋ ਚੀਜ਼ ਕਰਕੇ ਉਹ ਮਾਤ ਖਾ ਗਏ, ਕਾਰਡ ਨਹੀਂ ਆਇਆ। ਜਾਂ ਕਈਆਂ ਨੇ ਰਿਨਿਊ ਵਾਸਤੇ ਪਾਇਆ ਹੋਇਆ ਸੀ, ਕਾਰਡ ਐਕਸਪਾਇਰ ਹੋ ਗਿਆ, ਜਾਂ ਨਹੀਂ ਪਾ ਪਾਏ ਕਿਸੇ ਵਜ੍ਹਾ ਕਰਕੇ, ਉਹ ਹੁਣ ਇਸ ਵੇਲੇ ਇਲੀਗਲ ਰਹਿ ਰਹੇ ਆ। ਸੋ ਉਹਨਾਂ ਵੀਰ ਭੈਣ ਭਰਾਵਾਂ ਨੂੰ ਜਾਂ ਤਾਂ ਵਕੀਲ ਕਰਨਾ ਚਾਹੀਦਾ, ਜਾਂ ਪੁਰਤਗਾਲ ਇੱਕ ਅਜਿਹੀ ਯੂਰਪ ਯੂਨੀਅਨ 'ਚ ਕੰਟਰੀ ਆ ਜਿਹੜੀ ਫ੍ਰੀ ਲੀਗਲ ਐਡਵਾਈਸ ਦਿੰਦੀ ਆ। ਸੋ ਕਿਸੇ ਲੀਗਲ ਏਡ ਆਰਗੇਨਾਈਜੇਸ਼ਨ ਨਾਲ ਸੰਪਰਕ ਕਰਕੇ ਤੁਸੀਂ ਰਾਬਤਾ ਕਰ ਸਕਦੇ ਆ ਤੇ ਲੀਗਲ ਐਡਵਾਈਸ ਲੈ ਸਕਦੇ ਆ, ਤੇ ਜੋ ਕਿ ਇੱਕ ਵਧੀਆ ਸਟੈਪ ਹੋਏਗਾ। ਸਭ ਤੋਂ ਵੱਧ ਖਤਰਾ ਉਹਨਾਂ ਵਾਸਤੇ ਆ ਜੋ ਫਾਈਲ ਰਿਜੈਕਸ਼ਨ ਜਾਂ ਕੰਟਰੀ ਆਊਟ ਆਉਣ ਤੇ ਕੋਈ ਵੀ ਸਟੈਪ ਨਹੀਂ ਲੈਂਦੇ। ਹੁਣ ਤੁਹਾਨੂੰ ਕਰਨਾ ਕੀ ਪਏਗਾ? ਪਹਿਲੇ ਨੰਬਰ ਤੇ ਤੁਹਾਨੂੰ ਐਮਾ ਦਾ ਜਿਹੜਾ ਆਨਲਾਈਨ ਸਟੇਟਸ ਚੈੱਕ ਕਰਦੇ ਰਹੋ ਆਪਣੀ ਐਪਲੀਕੇਸ਼ਨ ਦਾ। ਦੂਸਰਾ, ਤੁਸੀਂ ਲੀਗਲ ਐਡਵਾਈਸ ਲਓ ਲਾਇਰ ਦੀ ਜਾਂ ਕੋਈ ਆਰਗੇਨਾਈਜੇਸ਼ਨ ਦੀ। ਤੀਸਰਾ, ਜਿਹੜੀ ਮੇਨ ਚੀਜ਼ ਵਾ, ਤੁਸੀਂ ਆਪਣੇ ਜੇ ਵਰਕ ਕੰਟਰੈਕਟ, ਨਿਫ ਨਿਸ ਫਾਈਨਾਂਸਾ, ਸਾਰੀਆਂ ਜਿਹੜੀਆਂ ਚੀਜ਼ਾਂ ਵਾ ਤੇ ਘਰ ਦਾ ਰੈਂਟ, ਕੋਈ ਵੀ ਸਲਿੱਪ ਵਾ, ਉਹ ਐਜ਼ ਏ ਪ੍ਰੂਫ ਕੋਲ ਰੱਖੋ,
ਕਿਉਂਕਿ ਜੇ ਇਨ ਕੇਸ ਤੁਹਾਡੀ ਫਾਈਲ ਰਿਜੈਕਟ ਹੁੰਦੀ ਹੈ ਤਾਂ ਤੁਸੀਂ ਇਹ ਪ੍ਰੂਫ ਦਿਖਾ ਕੇ ਆਪਣਾ ਜਿਹੜਾ ਕੋਰਟ ਵਿੱਚ ਕੇਸ ਲਾ ਕੇ ਲੀਗਲਾਈਜ਼ ਹੋ ਸਕੋ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਸਪੇਨ ਦੀ, ਕਿਉਂਕਿ ਸਪੇਨ ਤੁਹਾਨੂੰ ਪਤਾ ਕਿ ਬਹੁਤ ਅਗਲੇ ਮਹੀਨੇ ਜਲਦ 5 ਲੱਖ ਬੰਦਾ ਜਿਹੜਾ ਇਲੀਗਲ ਵਾ ਪੱਕਾ ਕਰਨ ਜਾ ਰਿਹਾ। ਤੇ ਯੂਰਪ ਯੂਨੀਅਨ 'ਚ ਜਿਹੜੀਆਂ ਦੋ ਕੰਟਰੀਆਂ ਆੜੀਆਂ ਉਹ ਹੈਗੀ ਆ ਸਪੇਨ ਤੇ ਪੁਰਤਗਾਲ, ਜੋ ਕਿ ਸਹਿਮਤ ਨਹੀਂ ਹੋਏ ਯੂਰਪ ਪਾਰਲੀਮੈਂਟ ਦੇ ਲਾ ਨਾਲ। ਉਹ ਕਹਿੰਦੇ ਕਿ ਇਹ ਜਿਹੜਾ ਇੰਪਲੀਮੈਂਟ ਜਿਹੜਾ ਕਰਨਾ ਵੀ ਔਖਾ ਵਾ ਤੇ ਇਹ ਲਾ ਜਿਹੜਾ ਵਾ ਬਿਹਤਰ ਨਹੀਂ ਆ। ਤੇ ਹੈਰਾਨੀ ਦੀ ਗੱਲ ਹੈ, ਪੁਰਤਗਾਲ ਗਵਰਨਮੈਂਟ ਜਿਹੜੀ ਆ ਉੱਥੇ ਐਂਟੀ ਮਾਈਗ੍ਰੈਂਟਸ ਆ, ਪਰ ਯੂਰਪ ਪਾਰਲੀਮੈਂਟ 'ਚ ਉਹ ਮਾਈਗ੍ਰੈਂਟ ਦੇ ਫੇਵਰ ਵਿੱਚ ਗੱਲ ਕਰ ਰਹੇ। ਸਪੇਨ ਨੂੰ ਬਹੁਤ ਬੰਦਾ ਚਾਹੀਦਾ, ਇਸ ਕਰਕੇ ਜੇ ਤੁਸੀਂ ਅਗਲੇ ਮਹੀਨੇ ਲੀਗਲਾਈਜ਼ ਨਹੀਂ ਹੋ ਸਕਦੇ ਤਾਂ ਤੁਹਾਨੂੰ 2 ਸਾਲ ਬਾਅਦ ਜਿਹੜੀ TRC ਮਿਲਦੀ ਆ ਉਹ ਪ੍ਰੋਸੀਜਰ ਫੋਲੋ ਕਰ ਸਕਦੇ ਆ। ਸੋ ਹੁਣ ਇਹਦਾ ਕੀ ਮਤਲਬ ਆ ਕਿ ਕੱਲ੍ਹ ਵੀ ਤੁਹਾਡੇ ਦਰਵਾਜ਼ੇ ਤੇ ਜਿਹੜੀ ਆ ਪੁਲਿਸ ਆ ਜਾਏਗੀ? ਬਿਲਕੁਲ ਨਹੀਂ, ਕਿਉਂਕਿ ਇਹ ਲਾ ਜਿਹੜਾ ਹਲੇ ਸਿਰਫ ਪਾਰਲੀਮੈਂਟ ਯੂਰਪ ਯੂਨੀਅਨ 'ਚ ਪਾਸ ਹੋਇਆ। ਇਸ ਨੂੰ ਇੰਪਲੀਮੈਂਟ ਕਰਨ ਲਈ ਅਗਲੇ ਸਾਲ ਮਿਡ ਤੱਕ ਦਾ ਵੀ ਸਮਾਂ ਲੱਗ ਸਕਦਾ ਜਾਂ ਉਸ ਤੋਂ ਜ਼ਿਆਦਾ ਵੀ ਲੱਗ ਸਕਦਾ। ਤੇ ਜੇ ਕਿਸੇ ਨੂੰ ਫਾਈਲ ਰਿਜੈਕਸ਼ਨ ਆਉਂਦੀ ਹੈ, ਕੰਟਰੀ ਆਊਟ ਆਉਂਦਾ, ਤਾਂ ਉਸ ਤੇ ਅਪੀਲ ਕਰ ਸਕਦੇ, ਕੋਰਟ ਦਾ ਸਹਾਰਾ ਲੈ ਸਕਦੇ, ਕਿਉਂਕਿ ਇਹ ਲਾ ਜਿੰਨਾ ਦੇਖਣ ਨੂੰ ਸੁਣਨ ਨੂੰ ਲੱਗਦਾ ਕਿ ਡਿਪੋਰਟੇਸ਼ਨ ਹੋ ਜਾਣਾ, ਬੰਦੇ ਕੱਢ ਮਾਰਨੇ, ਉਹ ਇੰਨਾ ਸੌਖਾ ਨਹੀਂ ਆ ਤੇ ਨਾ ਹੀ ਇੰਨਾ ਛੇਤੀ ਕੰਮ ਕਰੇਗਾ। ਖਾਸ ਕਰਕੇ ਸਪੇਨ ਤੇ ਪੁਰਤਗਾਲ ਇਸ ਨੂੰ ਜ਼ਿਆਦਾ ਤਰਜੀਹ ਨਹੀਂ ਦਊਗੇ, ਕਿਉਂਕਿ ਉਹਨਾਂ ਨੇ ਯੂਰਪ ਪਾਰਲੀਮੈਂਟ 'ਚ ਵੀ ਇਹਨਾਂ ਨੂੰ ਜਿਹੜੀ ਇਹਦੇ ਫੇਵਰ 'ਚ ਵੋਟਾਂ ਨਹੀਂ ਪਈਆਂ। ਪਰ ਇਸ ਨੂੰ ਰਿਕਮੈਂਡੇਸ਼ਨ ਯੂਰਪ ਕੌਂਸਲ ਕੋ ਜਾਏਗਾ, ਜੋ ਕਿ ਕੰਸੀਡਰ ਕਰੇਗੀ ਲਾ ਇਹ ਪਾਸ ਕਰਨਾ ਜਾਂ ਇਹ 'ਚ ਕੋਈ ਇੰਪਲੀਮੈਂਟੇਸ਼ਨ ਕਰਨੀ ਜਾਂ ਕੀ ਕਰਨਾ। ਯੂਰਪ ਯੂਨੀਅਨ ਦੀਆਂ ਜਿਹੜੀਆਂ ਮੈਂਬਰ ਸਟੇਟ ਵਾ, ਇਹਨਾਂ ਅੱਗੇ ਬਹੁਤ ਵੱਡੇ ਇਹਨਾਂ ਨੂੰ ਫੰਡ ਵੀ ਚਾਹੀਦੇ ਆ ਡਿਟੈਂਸ਼ਨ ਸੈਂਟਰ ਬਣਾਉਣ ਲਈ, ਉਹਨਾਂ ਨੂੰ ਮੇਨਟੇਨ ਕਰਨ ਲਈ, ਕਿਉਂਕਿ ਪਹਿਲਾਂ ਵੀ ਸਪੇਨ ਤੇ ਪੁਰਤਗਾਲ ਯੂਰਪ ਯੂਨੀਅਨ ਦੇ ਡਿਟੈਂਸ਼ਨ ਸੈਂਟਰਾਂ ਦੇ ਸਵਾਲੀਆ ਨਿਸ਼ਾਨ ਚੁੱਕ ਚੁੱਕੇ ਆ, ਕਿਉਂਕਿ ਫੈਸਿਲਿਟੀਆਂ ਦੀ ਕਮੀ ਕਾਰਨ ਤੇ ਲੀਗਲਾਈਜ਼ ਜਿਹੜੀ ਇੱਕ ਪ੍ਰੋਪਰ ਚੈਨਲ ਨਾ ਹੋਣ ਕਾਰਨ ਉਹ ਇਸ ਤੇ ਕਿੰਤੂ ਪਰੰਤੂ ਕਰ ਚੁੱਕੇ ਆ। ਸਪੇਨ ਨੂੰ ਬੰਦੇ ਚਾਹੀਦੇ ਆ ਤੇ ਪੁਰਤਗਾਲ ਫਿਲਹਾਲ ਜੂਝ ਰਿਹਾ ਵਾ ਇਮੀਗ੍ਰੇਸ਼ਨ ਸਿਸਟਮ ਨਾਲ। ਸੋ ਇਸ ਕਰਕੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਅਨਡਾਕੂਮੈਂਟਡ ਹੋ ਤਾਂ ਆਪਣੇ ਪ੍ਰੋਸੈਸ ਤੇ ਫੋਕਸ ਕਰੋ ਲੀਗਲਾਈਜ਼ ਹੋਣ ਦੇ। ਸੋ ਹੱਲੇ ਘਬਰਾਉਣ ਦੀ ਲੋੜ ਨਹੀਂ ਹੈ, ਪਰ ਹਾਂ ਤੁਹਾਨੂੰ ਕੋਈ ਨਾ ਕੋਈ ਜਿਹੜਾ ਰਾਹ ਲੱਭਣਾ ਪਏਗਾ ਕਿ ਆਉਣ ਵਾਲੇ ਫਿਊਚਰ 'ਚ ਜੇ ਇਹੋ ਜਿਹਾ ਲਾ ਕੋਈ ਪਾਸ ਹੁੰਦਾ, ਤੁਹਾਡੇ ਹੱਥ ਵਿੱਚ ਕੁਛ ਨਾ ਕੁਛ ਹੋਵੇ ਸਟੇ ਕਰਨ ਵਾਸਤੇ। ਸੋ ਇਹ ਜਾਣਕਾਰੀ ਇਸ ਨੂੰ ਦੱਬ ਕੇ ਸ਼ੇਅਰ ਕਰਨਾ, ਦੱਸਿਓ ਇਹ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।